आम आदमी पार्टी सरकार वालों NRIs दियां समस्यावां नूं लैके NRI मिलनी प्रोग्राम शुरू किए हुए ने। 5 प्रोग्राम ने, हालांकि पिछलियां सरकारां भी NRI सम्मेलन करदी रहियां ने, लोकां दियां दुख तकलीफां सुनदे रहे ने, लेकिन प्रणाला उत्थे दा उत्थे ही सरपंचां दा, कहिंदे हुंदे ना कि क्या सिर मथे ते प्रणाला उत्थे दा उत्थे ही। हुण सरकार की कर रही है, नवीं भगवंत मान दी सरकार और NRI जिहड़े मंत्री ने कुलदीप सिंह धालीवाल जनाब होना ने 5 प्रोग्राम किए ने, 1 प्रोग्राम हाले होना बाकी आ। लेकिन जिहड़ी NRI सभा जिहड़े दुनिया भर के जिहड़े NRI वसदे ने पंजाबी, उन्होंने पैसे इकट्ठे करके एक जलंधर के NRI सभा बनाई सी। घट्टो घट 11,000 रुपये लाइफ टाइम उहदा रजिस्ट्रेशन आ, ते इस टाइम NRI सभा कोल 4 करोड़ रुपये जमा ने खाते दे विच। सरकारां जानबुझ के इल्जाम लगे ने कि NRI सभा की प्रधानगी जां प्रधान दियां चोणां नहीं करवाउंदे तां जो उहनां दियां मनमर्जियां चलदियां रहिण। हुण भगवंत मान साहब की सरकार ने की कीता, कुलदीप सिंह धालीवाल साहब ने की कीता कि जिहड़ियां NRI मिलनियां करवाइयां ने 5, हर मिलनी का 2 लाख रुपये का खर्चा NRI सभा ते ही पा दिता हैगा। पंजाब सरकार ने NRI विभाग ने 10 लाख रुपये कढ़ा के अपने मशहूरी कर ली आ, दुख तकलीफा साए चाहे लोगों दियाँ सुन लिया। लेकिन NRI सभा एक NGO आ, NGO दे विचों सरकार पैसे नहीं कढ़ा सकती, लेकिन NRI मंत्रालय ने पंजाब सरकार के विभाग ने 10 लाख रुपया कढ़ा लिया। 5 प्रोग्राम करवाने, NRI मिलनी ते प्रति मिलनी 2 लाख रुपया सरकार खर्च कर रही है। जलंधर दे विच एक प्रोग्राम होया, महज 115 NRI आए, 115 NRI ते जां सरकार दा लाम लश्करा पा लो, 200 तो ज़्यादा बंदा नहीं होना, तो 200 बंदियां दे चाह पानी वास्ते 2 लाख रुपया, ये 5 मिलियां 10 लाख रुपया। हालांकि पहलियां भी सरकारां करांदी रहियां NRI सम्मेलन, लेकिन सरकार ने NRI सभा चो पैसे नहीं कटाए। लेकिन 75 सालां दे इतिहास च ते की कहना, जदों दी NRI सभा बनी है ते जदों दे पंजाब च NRI सम्मेलन होए ने, उदों तो लैके हुण तक कदी भी किसी भी सरकार ने NRI सभा चो पैसे कढ़ा के नहीं खर्चे सी, क्योंकि वो NRI भरावां दी एक निजी प्रॉपर्टी आ, उन्होंने खुद ही बिल्डिंग तैयार की सी, पहले पैसों के नाल बंदोबस्त करके खुद ही बिल्डिंग बनाई, जगह ली, तो उन्होंने फंड भी है। हुण होर इल्जाम की लगे ने कि उत्थे सरकारी दफ्तर चलते ने, अफसरां दियां गड्डियां दिल्ली आउण जाण, चंडीगढ़ आउण जाण वास्ते बिजली दे बिल भी NRI सभा दे फंड चों खर्चे जा रहे ने, मतलब सरकारी पद्धर ते NRI सभा दी लुट सुट। इस मसले च असीं गलबात कीती है NRI सभा दे साबका प्रधान जसबीर सिंह गिल होणा नाल, उन्होंने भी काफी सरकार से गंभीर इल्जाम लगाए ने। गिल साहब, यह पूरा मसला की है, जिहड़ी पंजाब सरकार वालों NRI मिलनी करवा रही है, NRI नूं इस ते इतराज की है, किस चीज का जी? एक्चुअली सानू कोई इतराज नहीं, इट्स ए वेरी वेलकम स्टेप जी, द गवर्नमेंट हैज टेकन ए गुड इनिशिएटिव जी। सानू तां सिर्फ ऑब्जेक्शन यही हैगा जी, एक तां साडा दफ्तर खाली पिया जी जी, सरकार इलेक्शन नहीं करा रही जी, मीन्स सरकार दे जिहड़े एक्शन आ ओह साडे लई वधिया नहीं हैगे, साडी सभा लई वधिया नहीं हैगे जी, क्योंकि इलेक्शन एक जरूरी आ, साडी सीट खाली नहीं होनी चाहीदी, साला साल लंघ जांदे आ ते इलेक्शन नहीं कराउंदे जी। इह 10 लाख रुपया वी वुड हैव गिवन हैपीली, है ना जी जी, क्योंकि NRI दा ही काम हैगा आ जी जी जी, बट इन्हां ने सानू तां कॉन्फिडेंस दे विच लिया ही नहीं जी, एंड साडे उत्ते इन्हां ने एक ऐसे बायलॉज थोप दिते आ जिहड़े इलीगल तरीके नाल बने आ जी। उन्हां नूं लिखिया गया अपने जिहड़े चेयरमैन सीगे साडे पहले जी, उन्होंने लिख तो लिया, बट साडा कॉन्स्टिट्यूशन कहिंदा इह बायलॉज कमिश्नर लिख सकदा आ जी, लेकिन इन द प्रेजेंस ऑफ कमेटी जी जी, इन प्रेजेंस ऑफ द प्रेजिडेंट जी जी, प्रेजिडेंट तो कमेटी तो है ही नहीं सी जदों बायलॉज लिख लै जी जी, ओहदे विच साडे तों फाइनेंशियल पावर जिहड़ियां सी सारियां खोलियां इन्हां ने जी, ओह अपने हिसाब नाल इन्हां ने अपने आप नूं बेनीफिट दे विच लै लिया, साडियां फाइनेंशियल जिहड़ियां पावर सी ओह कटेल करतियां जी जी, जिथे कि पैसा जिहड़ा आ ओह NRI दा आ जी, असीं सानूं फंडिंग जिहड़ी आ
ਉਹ ਕੋਈ ਗਵਰਨਮੈਂਟ ਨਹੀਂ ਕਰਦੀ, ਨਾ ਸਾਨੂੰ ਕੋਈ ਡੋਨੇਸ਼ਨ ਦਿੰਦਾ। ਇਹ ਜਿਹੜੀ ਮੈਂਬਰਸ਼ਿਪ ਸਾਡੀ ਇਕੱਠੀ ਹੁੰਦੀ ਹੈ, ਅਸੀਂ ਉਹਦੇ ਨਾਲ ਪੈਸਾ ਜੋੜ ਕੇ ਵਿਆਜ ਪੈ ਪੈ ਕੇ ਇੰਨਾ ਪੈਸਾ ਹੋ ਗਿਆ। ਤੇ ਗਿੱਲ ਸਾਹਿਬ, ਟੋਟਲ ਕਿੰਨੇ ਐਨਆਰਆਈ ਰਜਿਸਟਰਡ ਨੇ ਐਨਆਰਆਈ ਸਭਾ ਚ? ਸਾਡੇ ਜੀ 24,000 ਪਲੱਸ ਰਜਿਸਟਰਡ ਹੈਗੇ ਜੀ। ਤੇ ਇਹ ਐਨੂਅਲੀ ਫੀਸ ਹੈ ਕਿ ਮੰਥਲੀ ਹੈ ਜਿਹੜੀ ਰਜਿਸਟ੍ਰੇਸ਼ਨ ਫੀਸ? ਇਹ ਈਅਰਲੀ ਇਹ 10,500 ਰੁਪਇਆ, ਇਹ ਫੋਰ ਲਾਈਫ ਹੈ ਜੀ। ਓਕੇ ਜੀ, ਹਾਂਜੀ। ਤੇ ਮਤਲਬ ਜਿਹੜੀ ਸਰਕਾਰ ਨੇ ਹੁਣ ਜਿਹੜਾ 10 ਲੱਖ ਰੁਪਇਆ ਕਢਾਇਆ, ਇਹ ਕਿਉਂਕਿ ਤੁਹਾਡੀ ਜਿਹੜੀ ਐਨਆਰਆਈ ਸਭਾ ਇਹ ਤੇ ਜਿਹੜਾ ਐਨਜੀਓ ਐਕਟ ਦੇ ਤਹਿਤ ਰਜਿਸਟਰਡ ਹੋਊਗੀ, ਸਰਕਾਰ ਯੂਜ਼ ਕਰ ਸਕਦੀ ਜੀ? ਬਿਲਕੁਲ ਨਹੀਂ ਕਰ ਸਕਦੀ ਜੀ। ਦੇਖੋ, ਪਹਿਲੀ ਗੱਲ ਤਾਂ ਸਰਕਾਰ ਸਾਡੀ ਕੁਛ ਨਹੀਂ ਲੱਗਦੀ ਜੀ। ਅਸੀਂ ਇਹਨਾਂ ਨੂੰ ਆਨਰੇਰੀ ਮੈਂਬਰਸ਼ਿਪ ਦਿੱਤੀ ਹੋਈ ਆ ਜੀ। ਉਹ ਇਸ ਕਰਕੇ ਦਿੱਤੀ ਸੀ ਵੀ ਜਿਹੜੇ ਇਹ ਸਾਡੇ ਨਾਲ ਇਨ ਟੱਚ ਰਹਿਣਗੇ, ਸਾਡੇ ਨੇੜੇ ਰਹਿਣਗੇ, ਸਾਡੀਆਂ ਮੁਸ਼ਕਿਲਾਂ ਸੁਣਨਗੇ, ਸਾਡੀ ਇਹਨਾਂ ਤਾਈਂ ਅਸੈਸ ਹੋਊਗੀ ਜੀ ਜੀ। ਪਰ ਇਹ ਤਾਂ ਮਾਲਕ ਹੀ ਬਣ ਕੇ ਬਹਿ ਗਿਆ ਜੀ। ਇਹ ਤਾਂ ਕੰਟਰੋਲ ਕਰਨਾ ਸ਼ੁਰੂ ਕਰ ਦਿੱਤਾ ਇਹਨਾਂ ਨੇ ਸਾਨੂੰ ਜੀ ਜੀ। ਆਪਣੇ ਹਿਸਾਬ ਦੇ ਨਾਲ ਇਹ ਰੂਲਸ ਬਣਾਉਣ ਲੱਗ ਪਏ ਵੀ ਅਸੀਂ ਇਹਨੂੰ ਕੰਟਰੋਲ ਕਰੀਏ। ਸਾਡੇ ਜਿਹੜੇ ਐਸੈਟਸ ਆ ਇਹ ਕਿਉਂ ਯੂਜ਼ ਕਰਦੇ ਆ? ਕਦੀ ਸਾਡੇ ਆਫਿਸ ਦੇ ਵਿੱਚ ਲਿਆ ਕੇ ਆਪਣੇ ਤਹਿਸੀਲਦਾਰ ਬਿਠਾਲ ਦਿੰਦੇ ਆ, ਕਦੀ ADC ਡਿਵੈਲਪਮੈਂਟ ਬਹਾਲ ਦਿੰਦੇ ਆ, ਉਹਦਾ ਬਿਜਲੀ ਦਾ ਬਿੱਲ ਵੀ ਅਸੀਂ ਦਿੰਦੇ ਹਾਂ, ਚਾਹ ਪਾਣੀ ਦਾ ਬਿੱਲ ਵੀ ਅਸੀਂ ਦਿੰਦੇ ਹਾਂ। ਇਹ ਸਾਰੀਆਂ ਚੀਜ਼ਾਂ ਕਿਉਂ ਹੋ ਰਹੀਆਂ? ਸਾਡੀਆਂ ਗੱਡੀਆਂ ਵੀ ਇਹ ਯੂਜ਼ ਕਰਦੇ ਆ ਜੀ, ਔਰ ਗੱਡੀਆਂ ਦਿੱਲੀ ਮਹੀਨੇ ਦੇ ਵਿੱਚ 4-4 ਗੇੜੇ ਮਾਰਦੀਆਂ, ਚੰਡੀਗੜ੍ਹ ਦੇ 10-10 ਗੇੜੇ ਮਾਰਦੀਆਂ, ਸਾਡੀਆਂ ਗੱਡੀਆਂ ਕਿਉਂ? ਸਾਡੇ ਲਈ ਤਾਂ ਕੋਈ ਕੰਮ ਹੀ ਨਹੀਂ ਕਰਦੇ। ਨਹੀਂ, ਇਹ ਕਿਹੜੇ ਅਫਸਰ ਤੁਹਾਡੀਆਂ ਗੱਡੀਆਂ ਯੂਜ਼ ਕਰ ਰਹੇ ਨੇ, ਕਿਹੜੇ ਡਿਪਾਰਟਮੈਂਟ ਜੀ? ਮੀਨਸ ਕਮਿਸ਼ਨਰ ਜਲੰਧਰ ਡਿਵੀਜ਼ਨ, ਜਿਹੜਾ ਸਾਡਾ ਇਹਨਾਂ ਨੇ ਚਾਰਜ ਦਿੱਤਾ ਆ, ਦੇ ਆਰ ਯੂਜ਼ਿੰਗ ਆਵਰ ਵਹੀਕਲਸ। ਨਹੀਂ, ਬਟ ਉਹ ਤੇ ਕੇਅਰ ਟੇਕਰ ਹੋਏਗਾ, ਟੈਂਪਰੇਰੀ ਉਹ ਤੇ ਨਹੀਂ ਯੂਜ਼ ਕਰ ਸਕਦਾ। ਬਟ ਹੀ ਕਾਂਟ, ਉਹ ਇਹੀ ਤਾਂ ਗੱਲ ਆ, ਪਈ ਆਨਰੇਰੀ ਪੋਸਟ ਆ ਉਹਨਾਂ ਦੇ ਕੋਲ ਜੀ ਜੀ। ਇਹ ਦਾ ਵਹੀਕਲਸ ਆਰ ਫੋਰ ਏ ਇਲੈਕਟਿਡ ਪਰਸਨ ਜੀ, ਟੂ ਲੁੱਕ ਆਫਟਰ ਦਾ ਅਫੇਅਰਸ ਆਫ ਐਨਆਰਆਈਸ ਜੀ ਜੀ। ਇਹ ਤਾਂ ਸਾਡੇ ਲਈ ਕਰਦੇ ਕੁਛ ਨਹੀਂ ਜੀ ਜੀ ਜੀ, ਹਨਾ? ਸਾਰੀਆਂ ਸਾਰੀ ਚੀਜ਼ ਮਸ਼ੀਨਰੀ ਮਿਸ ਯੂਜ਼ ਹੋ ਰਹੀ ਆ, ਸਾਡੇ ਜਿਹੜੇ ਵਰਕਰ ਆ ਉਹ ਮਿਸ ਯੂਜ਼ ਹੋ ਰਹੇ ਆ, ਮੀਨਸ ਇਟਸ ਟੈਰੀਬਲ ਕੰਡੀਸ਼ਨ। ਔਰ ਸਾਨੂੰ ਡਰਾਉਂਦੇ ਆ ਇਹ ਜੀ, ਡਰਾ ਕੇ ਸਾਨੂੰ ਸਾਰੀ ਸਭਾ ਦੇ ਉੱਤੇ ਇਹਨਾਂ ਨੇ ਕਬਜ਼ਾ ਕੀਤਾ ਆ। ਇਲੈਕਸ਼ਨ, ਵਾਈ ਦੇ ਆਰ ਨਾਟ ਹੋਲਡਿੰਗ ਇਲੈਕਸ਼ਨ, ਦਿਸ ਇਜ਼ ਦਾ ਬਿਗ ਰੀਜ਼ਨ ਬਿਹਾਈਂਡ ਇਟ। ਵੀ ਇਹ ਕਹਿੰਦੇ ਆ ਵੀ ਪ੍ਰੈਜ਼ੀਡੈਂਟ ਦੀ ਪੋਸਟ ਖਾਲੀ ਪਈ ਰਹੇ, ਇਹਨਾਂ ਨੂੰ ਡਰਾ ਧਮਕਾ ਕੇ ਅੱਖਾਂ ਦਿਖਾ ਕੇ ਅਸੀਂ ਇਹਦੇ ਉੱਤੇ ਕਬਜ਼ਾ ਕਰੀ ਰੱਖੀ। ਇਹ ਕਿੰਨੇ ਕੀ ਸਭਾ ਦੇ ਕਿੰਨੇ ਕੀ ਅਕਾਊਂਟ ਚ ਪੈਸੇ ਹੋਣਗੇ ਇਸ ਟਾਈਮ ਜੀ? ਵੀ ਹੈਵ ਗਾਟ ਅਰਾਊਂਡ ਅਬਾਊਟ 4 ਕਰੋੜ ਜੀ। ਅੱਛਾ, ਤੇ 4 ਕਰੋੜ ਚੋਂ ਇਹਨਾਂ ਨੇ ਆਲਮੋਸਟ 10 ਲੱਖ ਯੂਜ਼ ਕਰ ਲਏ, ਇਸ ਤੋਂ ਜ਼ਿਆਦਾ ਯੂਜ਼ ਕੀਤਾ ਕਿ ਜਾਂ 10 ਲੱਖ ਸਿਰਫ ਇਹ ਜਿਹੜਾ ਐਨਆਰਆਈ ਮਿਲਣੀ ਵਾਸਤੇ ਖਰਚ ਕਰ ਗਏ? ਉਹ ਇਹਨਾਂ ਨੇ 10 ਲੱਖ ਹੁਣ ਯੂਜ਼ ਕੀਤਾ ਜੀ ਜੀ। ਬਾਕੀ ਜਿਹੜੇ ਇਹਨਾਂ ਦੇ ਖਰਚੇ ਆ, ਕਾਰ ਦਾ ਖਰਚਾ ਜਾਂ ਹੋ ਰਿਹਾ, ਉਹ ਕੰਟੀਨਿਊਸਲੀ ਚੱਲ ਰਿਹਾ। ਬਟ ਐਨਆਰਆਈ ਜਿਹੜੀ ਸਭਾ ਇਹਨੂੰ ਚੈਲੰਜ ਤੇ ਕਰ ਸਕਦੀ ਹੈ ਜੀ ਕੋਰਟ ਦੇ ਜ਼ਰੀਏ? ਨਹੀਂ, ਅਸੀਂ ਬਿਲਕੁਲ ਜੀ, ਵੀ ਆਰ ਓਨਲੀ ਗੋਇੰਗ ਟੂ ਵਾਚ ਫਿਊ ਡੇਜ਼ ਜੀ। ਜੇ ਸਾਡੀ ਇਲੈਕਸ਼ਨ ਕਰਾਉਂਦੇ ਆ ਜੀ, ਵੈਲ ਐਂਡ ਗੁੱਡ, ਅਦਰਵਾਈਜ਼ ਸਾਡੇ ਕੋਈ ਹੋਰ ਤਰੀਕਾ ਹੀ ਹੈ ਨਹੀਂ, ਅਸੀਂ ਵੀ ਵਿਲ ਹੈਵ ਟੂ ਗੋ ਟੂ ਦਾ ਕੋਰਟ। ਤੇ ਗਿੱਲ ਸਾਹਿਬ, ਇਹ ਸਿਰਫ ਇਹ ਨਵੀਂ ਸਰਕਾਰ ਹੈ ਕਿ ਪਿਛਲੀਆਂ ਸਰਕਾਰਾਂ ਵੀ ਇਹੀ ਫੰਡਾ ਅਪਣਾਇਆ ਸੀ, ਉਹ ਵੀ ਨਹੀਂ ਇਲੈਕਸ਼ਨ ਕਰਵਾਉਂਦੀਆਂ? ਦੇਖੋ, ਇਹ ਆਪਣੀ ਮਰਜ਼ੀ ਨਾਲ ਕਰਾਉਂਦੇ ਆ ਜੀ, ਚਾਹੇ ਪਿਛਲੀ ਸਰਕਾਰ ਚਾਹੇ ਨਵੀਂ ਸਰਕਾਰ, ਚਾਹੇ ਨਵੀਂ ਸਰਕਾਰ। ਨਵੀਂ ਸਰਕਾਰ ਨੇ ਅਨਾਊਂਸ ਕੀਤੀ ਸੀ ਇਲੈਕਸ਼ਨ ਜੀ, ਵੀ ਫੈਬਰੀ ਦੇ ਵਿੱਚ ਇਲੈਕਸ਼ਨ ਹੋ ਜਾਊਗੀ, ਐਂਡ ਅਸੀਂ ਬਿਆਨ ਵੀ ਦਿੱਤੇ ਵੀ ਬਹੁਤ ਅੱਛਾ ਸਟੈਪ ਆ ਜਿਹੜਾ ਇਹਨਾਂ ਨੇ ਆਉਂਦਿਆਂ ਨੇ ਇਹ ਕੰਮ ਕੀਤਾ ਜੀ। ਬਟ ਫਿਰ ਜਿਹੜੀ ਬਿਊਰੋਕਰੇਸੀ ਆ, ਕੋਈ ਨਾ ਕੋਈ ਵਿੱਚ ਅੜਿੱਕਾ ਖੜਾ ਕਰ ਦਿੰਦੀ ਆ, ਤੇ ਉਹ ਟਾਈਮ ਲੰਘ ਜਾਂਦਾ, ਫਿਰ ਕਹਿੰਦੇ ਆ ਜੀ ਹੁਣ ਐਨਆਰਆਈ ਹੈ ਨੀ, ਬਹਾਨਾ ਲਾ ਦਿੰਦੇ ਆ ਕੋਈ ਨਾ ਕੋਈ, ਤੇ ਬਸ ਆਪਣਾ ਕੰਮ ਇਹ ਚਾਲੂ ਰੱਖਦੇ। ਕਿੰਨੇ ਚਿਰ ਤੋਂ ਖਾਲੀ ਹੈ ਪੋਸਟ ਜੀ ਜਿਹੜੀ ਐਨਆਰਆਈ ਪ੍ਰੈਜ਼ੀਡੈਂਟ ਦੀ ਸਭਾ ਦੀ? ਦੇਖੋ, 96 ਦੇ ਵਿੱਚ ਸਾਡੀ ਐਨਆਰਆਈ ਸਭਾ ਬਣੀ ਸੀ ਜੀ, ਸਾਡੀ 2 ਸਾਲ ਦੀ ਟਨਿਓਰ ਆ ਜੀ। ਤਕਰੀਬਨ ਸਾਡੇ 11 ਸਾਡੀਆਂ 11 ਵਾਰੀ ਪ੍ਰਧਾਨ ਚੋਣ ਹੋਣਾ ਚਾਹੀਦਾ ਸੀ ਜੀ ਜੀ, ਤੇ ਸਾਰਾ ਹੀ ਇਹ 5 ਵਾਰੀ ਚੋਣ ਹੋਇਆ ਜੀ ਜੀ ਜੀ, ਤੇ ਬਾਕੀ 8-8 ਸਾਲ ਦਾ 5-5 ਸਾਲ ਦਾ ਗੈਪ ਆ। ਇਹ ਗੈਪ ਕਿਉਂ ਰੱਖਿਆ ਜਾ ਰਿਹਾ? ਅਸੀਂ ਸਰਕਾਰੀ ਬੋਡੀ ਤਾਂ ਹੈ ਹੀ ਨਹੀਂ, ਅਸੀਂ ਤਾਂ NGO ਆ। ਨਹੀਂ ਪਰ NGO ਤੁਸੀਂ ਰਜਿਸਟਰਡ ਇਹਦੇ ਚ ਤੇ ਤੁਸੀਂ ਤੇ ਆਪ ਹੀ ਲੱਗਦਾ ਐਨਆਰਆਈ ਦੀ ਪ੍ਰੋਬਲਮ ਤਾਂ ਹੋਗੀ ਨਾ ਕਿ ਉਹ ਸਾਲ ਬਾਅਦ ਇਲੈਕਸ਼ਨ ਨਹੀਂ ਕਰਵਾਉਂਦੇ, ਸਰਕਾਰ ਨੂੰ ਕੀ ਲੈਣਾ ਦੇਣਾ ਸੀ ਜੀ? ਹਾਂ ਬਿਲਕੁਲ ਜੀ, ਜਿਹੜੀ
ਕਮਿਸ਼ਨਰ ਜਿਹੜਾ ਵੀ ਸਾਡਾ ਕਮਿਸ਼ਨਰ ਹੈਗਾ ਜੀ, ਡਿਵੀਜ਼ਨ ਕਮਿਸ਼ਨਰ ਸਾਡਾ ਕਮਿਸ਼ਨਰ ਹੈ ਜਾਂ ਸਾਡੇ ਐਨਆਰਆਈ ਦਾ ਪ੍ਰਿੰਸੀਪਲ ਸੈਕਟਰੀ ਆ ਜੀ, ਇਟ ਇਜ਼ ਦੇਅਰ ਡਿਊਟੀ ਟੂ ਹੋਲਡ ਦਾ ਇਲੈਕਸ਼ਨਸ ਵਿੱਚ ਦੇ ਆਰ ਨੋਟ, ਉਹ ਪੂਰਾ ਕਰ ਹੀ ਨਹੀਂ ਰਹੇ ਉਹ ਕੰਮ। ਨਹੀਂ ਸਰ, ਇਹਦੇ ਚ ਮੇਰਾ ਸਵਾਲ ਆ ਕਿ ਐਨਆਰਆਈ ਅਗਰ ਤੁਸੀਂ ਆਪਣੀ ਸਭਾ ਪ੍ਰੈਜੀਡੈਂਟ ਚੁਣਨਾ, ਇਲੈਕਸ਼ਨ ਐਨੂਅਲੀ ਹੁੰਦੀ ਆ, ਇਹਦੇ ਚ ਤੇ ਤੁਸੀਂ ਤੁਹਾਡਾ ਜਦੋਂ ਵਿਧਾਨ ਬਣਿਆ ਗਿਆ, ਤੁਸੀਂ ਲੱਗਦਾ ਉਦੋਂ ਹੀ ਵਿਧਾਨ ਦੇ ਵਿੱਚ ਗਲਤੀ ਕਰ ਗਏ ਹੋਗੇ ਕਿ ਸਰਕਾਰ ਦੀ ਜਿਹੜਾ ਜਦੋਂ ਇਲੈਕਸ਼ਨ ਕਰਾਉਣੀ ਸਰਕਾਰ ਦਾ ਕੋਈ ਨਾ ਕੋਈ ਨੁਮਾਇੰਦਾ ਹੋਣਾ ਚਾਹੀਦਾ, ਹੌਲੀ ਹੌਲੀ ਤੁਸੀਂ ਆਪ ਹੀ ਹੱਥ ਵੱਢ ਕੇ ਦੇਤੇ ਸਰਕਾਰ ਨੂੰ? ਸਰਕਾਰ ਨੂੰ ਇਹਨਾਂ ਨੇ ਸਾਡੇ ਜਦੋਂ ਬਣਾਈ ਹੈ ਨਾ ਜੀ, ਉਦੋਂ ਹੀ ਹੱਥ ਵੱਢ ਲਏ। ਬਹੁਤ ਬਹਿਸ ਹੋਈ, ਇੱਕ ਵਾਰੀ ਨੀ ਬਹਿਸ ਹੋਈ, ਤਕਰੀਬਨ 5-6 ਮਹੀਨੇ ਬਹਿਸ ਹੁੰਦੀ ਰਹੀ ਵੀ ਆਹ ਕਲੋਜ਼ਾਂ ਵਿੱਚ ਨਾ ਪਾਓ, ਦੇ ਆਰ ਹਾਰਮਫੁਲ ਟੂ ਐਨਆਰਆਈ, ਸਾਡਾ ਇੰਟਰਸਟ ਮਾਰਦਾ। ਲੇਕਿਨ ਫੇਰ ਉਹਨਾਂ ਨੇ ਮੈਨੂੰ ਕਿਹਾ ਆਪ ਨਹੀਂ ਕਰੋ ਕਰਨੇ ਦੋਗੇ ਤਾਂ ਮੈਂ ਕਿਸੇ ਹੋਰ ਸੇ ਕਰਵਾ ਲੂੰਗਾ। ਉਹ ਸਾਨੂੰ ਲਾਜ਼ਮੀ ਕਰਨੇ ਪਏ ਉਹਦੇ ਉੱਤੇ, ਬਟ ਐਵਰੀਥਿੰਗ ਵਾਸ ਗੋਇੰਗ ਫਾਈਨ। ਫਿਰ ਜਦੋਂ ਐਨਆਰਆਈ ਸਭਾ ਗਰੋ ਕਰਨ ਲੱਗੀ, ਉਦੋਂ ਇਹਨਾਂ ਨੇ ਇਹ ਆਪਣਾ ਇੰਟਰਫੇਰੈਂਸ ਵਧਾ ਦਿੱਤੀ। ਅੱਛਾ ਅਗਿਲ ਸਾਹਿਬ, ਮੇਰਾ ਇੱਕ ਆਖਰੀ ਸਵਾਲ ਆ ਕਿ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਜਦੋਂ ਜੁਆਇੰਟ ਸਰਕਾਰ ਸੀ, ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਜੀ ਪਹਿਲਾਂ ਵੀ ਐਨਆਰਆਈ ਸੰਮੇਲਨ ਹੁੰਦੇ ਰਹੇ ਨੇ, ਉਸ ਸਮੇਂ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਐਨਆਰਆਈ ਸੰਮੇਲਨ ਕਰਵਾਉਂਦੀ ਰਹੀਆਂ, ਐਨਆਰਆਈ ਸਭਾ ਦਾ ਫੰਡ ਯੂਜ਼ ਕਰਦੀਆਂ ਰਹੀਆਂ? ਨੋ ਜੀ, ਨੋਟ ਐਟ ਆਲ, ਨੋਟ ਅ ਸਿੰਗਲ ਪੈਨੀ ਵਾਸ ਯੂਜ਼ਡ ਜੀ। ਇਹ ਪਹਿਲੀ ਵਾਰੀ ਹੋਇਆ ਜੀ ਜਿਹੜੇ ਪੈਸੇ 10 ਲੱਖ ਰੁਪਈਆ ਹੁਣ ਨਿਕਲਿਆ ਜੀ। ਤੇ ਇਸ ਟਾਈਮ ਜਿਹੜੀ ਤੁਹਾਡੀ ਪਾਸਟ ਬੋਡੀ ਆ ਜਾਂ ਕਰੰਟ ਬੋਡੀ ਆ, ਚਾਹੇ ਕੋਈ ਵੀ ਨੁਮਾਇੰਦੇ ਨੇ, ਤੁਸੀਂ ਇਸ ਨੂੰ ਲੈ ਕੇ ਜਿਹੜੇ ਮਿਨਿਸਟਰ ਨੇ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਉਹਨਾਂ ਨੂੰ ਓਬਜੈਕਸ਼ਨ ਰੇਜ਼ ਕੀਤੇ ਜਾਂ ਸੀ ਐਮ ਸਾਹਿਬ ਨੂੰ ਓਬਜੈਕਸ਼ਨ ਰੇਜ਼ ਕੀਤੇ ਕਿ ਕੀ ਤੁਸੀਂ ਕਰ ਕੀ ਰਹੇ ਜੀ? ਮੀਨਸ ਸਾਡੇ ਕੱਲ ਹੀ ਸਾਨੂੰ ਪਤਾ ਲੱਗਾ ਵੀ ਸਾਡੇ ਪੈਸੇ ਯੂਜ਼ ਹੋਏ ਆ ਜੀ। ਉਹ ਵੀ ਸਾਨੂੰ ਪਤਾ ਨੀ ਪ੍ਰੈਸ ਨੂੰ ਕਿੱਥੋਂ ਪਤਾ ਲੱਗਾ, ਸਾਨੂੰ ਨੀ ਪਤਾ, ਪ੍ਰੈਸ ਵਾਲਿਆਂ ਦਾ ਟੈਲੀਫੋਨ ਆਇਆ ਔਰ ਉਹਨਾਂ ਨੇ ਸਾਨੂੰ ਦੱਸਿਆ ਕਈ ਜਿਹੜੇ ਸਾਡੇ ਕਮਿਸ਼ਨਰ ਹੈਗੇ ਆ ਐਨ ਆਰ ਆਈ ਦੇ, ਜਲੰਧਰ ਡਿਵੀਜ਼ਨ ਗੁਰਪ੍ਰੀਤ ਜੀ, ਇਹ ਉਹਨਾਂ ਉਹ ਕਹਿੰਦੇ ਉਹ ਕਮਿਟ ਕਰ ਗਏ ਵੀ ਅਸੀਂ 10 ਲੱਖ ਰੁਪਈਆ ਯੂਜ਼ ਕੀਤਾ। ਮੈਂ ਤਾਂ ਆਪਣੇ ਇਹ ਬਿਆਨ ਦਿੱਤੇ ਆ ਜੀ ਜੀ ਭਈ ਇਟ ਇਜ਼ ਅ ਬੈਡ ਥਿੰਗ ਹਨਾ। ਤੇ ਇਹ ਜਿਹੜਾ ਸਿਰਫ ਜਲੰਧਰ ਪ੍ਰੋਗਰਾਮ ਹੋਇਆ ਉਹਦੇ ਵਾਸਤੇ 10 ਲੱਖ ਯੂਜ਼ ਕੀਤਾ ਜਾਂ ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ, ਲੁਧਿਆਣਾ ਦੇ ਵਿੱਚ, ਮੋਹਾਲੀ ਦੇ ਵਿੱਚ, ਉੱਥੇ ਵੀ ਯੂਜ਼ ਕੀਤੇ ਗਏ? 2-2 ਲੱਖ ਰੁਪਈਆ ਦਿੱਤਾ ਜੀ ਇਹਨਾਂ ਨੇ, ਇਸ 10 ਲੱਖ ਦੇ ਵਿੱਚੋਂ 5 ਜਗ੍ਹਾ ਦੇ ਉੱਤੇ 2-2 ਲੱਖ ਰੁਪਈਆ ਦਿੱਤਾ ਜੀ। ਅਜੇ ਅੰਮ੍ਰਿਤਸਰ ਰਹਿੰਦਾ ਹੈ ਜੀ। ਓਕੇ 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 ਠੀਕ ਹੈ। ਔਰ ਵੱਡੀ ਗੱਲ ਇਹ ਹੈ ਜੀ ਵੀ ਇਹਨਾਂ ਨੇ ਉਹ ਲਿਖਿਆ ਆਪਣੇ ਕਮਿਸ਼ਨਰ ਸਾਹਿਬ ਦਾ ਬਿਆਨ ਆ ਵੀ ਅਸੀਂ ਚਾਹ ਪਾਣੀ ਦੇ ਉੱਤੇ ਦਿੱਤਾ, ਤੁਸੀਂ ਬਲੀਵ ਕਰਕੇ ਜਾਣੇ ਹੋ ਜੀ ਕਿਸੇ ਬੰਦੇ ਨੂੰ, ਸਾਨੂੰ ਐਨਆਰਆਈ, ਅਸੀਂ ਪ੍ਰੋਮੀਨੈਂਟ ਐਨਆਰਆਈ ਸੀਗੇ, ਅਸੀਂ ਸੰਮੇਲਨ ਅਟੈਂਡ ਕੀਤੇ ਆ, ਸਾਨੂੰ ਨਾ ਤਾਂ ਉੱਥੇ ਪਾਣੀ ਮਿਲਿਆ ਨਾ ਉੱਥੇ ਚਾਹ ਮਿਲੀ ਆ। ਨਹੀਂ, ਜਿਵੇਂ ਜਲੰਧਰ ਦੇ ਵਿੱਚ ਸਿਰਫ 115 ਲੋਕ ਆਏ ਸੀ ਆਪਣੀਆਂ ਸ਼ਿਕਾਇਤਾਂ ਲੈ ਕੇ, 115 ਐਨਆਰਆਈ ਨੂੰ ਆਪਾਂ ਲੈ ਕੇ ਚਲੇ ਗਏ, ਤੇ ਕੀ ਤੁਸੀਂ ਮੰਨਦੇ ਕਿ ਪਰ ਮਿਲਣੀ ਜਿਹੜਾ 2 ਲੱਖ ਰੁਪਈਆ ਰੱਖਿਆ ਇਹਨਾਂ ਕੱਢੇ ਕਢਾਏ ਪੈਸੇ ਤੁਹਾਡੇ ਫੰਡ ਚੋਂ, ਟੈਂਟ ਚਾਹ ਪਾਣੀ ਤੇ 2 ਲੱਖ ਰੁਪਈਆ ਖਰਚਾ ਹੋ ਸਕਦਾ 115 ਲੋਕਾਂ ਵਾਸਤੇ ਜੀ? ਹਾਂਜੀ ਬਿਲਕੁਲ ਹੋ ਸਕਦਾ ਜੀ, ਜਿੰਨੇ ਵੀ ਪੁਰਾਣੀਆਂ ਸਰਕਾਰਾਂ ਨੇ ਸੰਮੇਲਨ ਕਰਾਏ ਜਾਂ ਕੋਈ ਵੀ ਆ, ਉਹ ਸਰਕਾਰਾਂ ਨੇ ਤਾਂ ਉੱਥੇ ਲੰਚ ਵੀ ਰੱਖਿਆ ਸੀਗਾ। ਨਹੀਂ ਨਹੀਂ, ਉਹਨਾਂ ਨੇ ਸਰਕਾਰ ਨੇ ਫੰਡ ਰੇਜ਼ ਕੀਤੇ, ਮੈਂ ਇਹ ਕਹਿ ਰਿਹਾ ਜਿਹੜਾ 2 ਲੱਖ ਰੁਪਈਆ ਤੁਸੀਂ ਕਰਕੇ ਪਰ ਮਿਲਣੀ ਸਰਕਾਰ ਨੇ ਸਾਡੇ ਚੋਂ, ਸਾਡੇ ਕੋਲੋਂ 10 ਲੱਖ ਰੁਪਈਆ ਲਿਆ, ਸਿਰਫ ਚਾਹ ਪਾਣੀ ਤੇ 115 ਬੰਦਿਆਂ ਵਾਸਤੇ 2 ਲੱਖ ਰੁਪਏ ਦਾ ਖਰਚਾ ਹੋ ਸਕਦਾ? 2 ਲੱਖ ਕੋਈ ਛੋਟੀ ਅਮਾਊਂਟ ਨਹੀਂ ਆ ਗਿਲ ਸਾਹਿਬ। ਤੁਸੀਂ ਆਪ ਸਮਝਦਾ ਰਹੇ ਜੀ, 2 ਲੱਖ ਤਾਂ ਬਹੁਤ ਜ਼ਿਆਦਾ ਹੈ ਜੀ 115 ਬੰਦਿਆਂ ਲਈ। ਜੀ ਜੀ ਜੀ, ਸਾਡੇ ਤੇ ਤਾਂ ਖਰਚ ਨਹੀਂ ਹੋਏ ਜੀ, ਉਹ ਤਾਂ ਜਿਹੜਾ ਇਹਨਾਂ ਦਾ ਅਮਲਾ ਸੀ ਉਹਨਾਂ ਦੇ ਉੱਤੇ ਖਰਚ ਹੋ ਗਿਆ ਨਾ ਜੀ, ਜਿੰਨੇ ਵੱਡੇ ਵੱਡੇ ਅਫਸਰ ਆ, ਦੇਵਰ ਵਿਦ ਲੰਚ, ਬਾਕੀ ਐਨਆਰਆਈ ਨੂੰ ਉੱਥੇ ਮਿਲਿਆ ਹੀ ਕੁਛ ਨਹੀਂ। ਚਲੋ ਗਿਲ ਸਾਹਿਬ, ਬਹੁਤ ਬਹੁਤ ਮਿਹਰਬਾਨੀ ਗਿਲ ਸਾਹਿਬ। ਸਵਾਲ ਇਹ ਕਿ ਜਦ ਐਨਆਰਆਈ ਸਭਾ ਬਣੀ ਆ ਤੇ ਪ੍ਰਧਾਨ ਦੀ ਚੋਣ ਕਰਵਾਉਣੀ ਚਾਹੀਦੀ ਹੈ, ਬੋਡੀ ਦੀ ਚੋਣ ਕਰਵਾਉਣੀ ਚਾਹੀਦੀ, ਲੇਕਿਨ ਸਰਕਾਰਾਂ ਜਾਣ ਬੁੱਝ ਕੇ ਨਹੀਂ ਕਰਵਾਉਂਦੀਆਂ। ਦੂਜਾ, ਇੱਕ ਐਨਜੀਓ, ਐਨਜੀਓ 'ਚ ਸਰਕਾਰ ਦਾ ਕੀ ਲੈਣਾ ਦੇਣਾ, ਉਹ ਕਿਵੇਂ
10 लाख रुपया कढ़ा के खर्च कर चुकी है। ये भी अपने आप से एक वड्डा इतराज आ। एन आर आई दियां मुश्किलां सुनिया सरकार दी प्रायोरिटी है, लेकिन सरकार उन्हां दे पैसों दे नाल ही अपनी फोकी वाह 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 खट रही है। इश्तिहार दिते जा रहे ने, प्रोग्राम चाह पानी रोटी पानी दे प्रबंध किए जा रहे हैं, जबकि होना नहीं चाहिए सी। मतलब कह नूं पंजाबी च एक अखाण आ, ढुकदा जां नहीं ढुकदा तुसीं आप अंदाजा लगा लिओ कि जुत्तियां भी उन्हां दियां सिर भी उन्हां दा। सवाल ये कि एन आर आईज़ तो पहले ही प्रॉब्लम्स आ, उन्होंने अपने ही लुट रहे ने, अपने भैन भराई रिश्ते साख संबंधी उन्होंने जमीन जायदादों पर कब्जे कर रहे ने। जमीन पर कब्जा करवाना करना वे घर से कब्जा करना वे झूठे परचे दर्ज कर देंगे, उस तो बाद एन आर आईज़ मुश्किल में आ जाते हैं क्योंकि उन्होंने पासपोर्ट जब्त हो जाता, बेचारे दोबारा नहीं जा सकते। जिते पहला रिश्तेदार साख संबंधी शरीका भाईचारा उन्होंने लुटता रहा कुटता रहा, हुण सरकार ने भी उन्होंने लुटना शुरू कर दिता। कि यह सवा सरकार की नैतिकता है कि पैसे उन्होंने चाह पानी अपने वास्ते मशहूरी अपने वास्ते, तो सरकार किस आधार पर यह पैसे कढ़ा के खर्च कर सकती है। एन आर आई जिन्हें भी है उन्होंने सरकार प्रति रोस आ। उम्मीद करते हैं कि इस मसले के खुल के सूबे के मुख्यमंत्री भगवंत मान साहब तो एन आर आई मंत्री कुलदीप सिंह धालीवाल जवाब देंगे। देखते हैं। और इस मसले एन आर आईज सभा यह कह रही है जिहड़े साबका प्रधान कि जे ना सरकार ने चोण कराई ना साडे पैसे वापस किए तो हो सकता है कि सानू हाई कोर्ट का दरवाजा खड़काउणा पवे। फिलहाल देखते हैं इस समस्या का हल की निकलता, सरकार किवें पैसे खर्च कर चुकी है, सरकार नू की लोड़ पैगी, कि सरकार कोल अपने पैसे नहीं है। तो जे सरकार ने इदा ही एन आर आईज भरावां दी तिजोरी नू हथ पा लिया कि 4 करोड़ रुपया सरकार अपनियां मशहूरियां वास्ते ना खर्च देवे। इस करके एन आर आई सभा के जिहड़े साबका प्रधान कह रहे कि असीं अपने खजाने नू संभालन वास्ते हाई कोर्ट का दरवाजा खड़कावांगे। देखदा कि आने वाले समय से इस मसले का की हल निकलता। फिलहाल सानू दिओ आ गया, इस तरह देख रहे हो ABC पंजाब। तुहाडा बहुत बहुत शुक्रिया।